ਸਤਨਾਮ ਵਾਹਿਗੁਰੂ ਦੋਸਤੋ, ਇਹ ਵੀਡੀਓ ਤੁਸੀਂ ਦੇਖ ਰਹੇ ਹੋ ਵਿਸਾਖੀ ਦੀਆਂ ਉਹਨਾਂ ਤਕਰੀਬਾਂ ਦੀਆਂ ਜਿਹੜੀਆਂ ਇਸ ਸਾਲ ਵੱਜ ਗੱਜ ਕੇ ਹਸਨ ਅਬਦਾਲ, ਕਰਤਾਰਪੁਰ ਔਰ ਨਨਕਾਣਾ ਸਾਹਿਬ ਦੇ ਨਾਲ ਨਾਲ ਲਾਹੌਰ ਦੇ ਵਿੱਚ ਮਨਾਈਆਂ ਗਈਆਂ, ਜਿਹਦੇ ਵਿੱਚ ਖਾਸ ਉਚੇਚੇ ਤੌਰ 'ਤੇ 800 ਸਿੱਖ ਯਾਤਰੀ ਇੰਡੀਆ ਤੋਂ ਤਸ਼ਰੀਫ ਲਿਆਏ। ਇੱਥੋਂ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਅਮੀਰ ਸਿੰਘ ਔਰ ਸਰਦਾਰ ਸਤਵੰਤ ਸਿੰਘ ਉਚੇਚੇ ਤੌਰ 'ਤੇ ਇਹਨਾਂ ਦੇ ਨਾਲ ਰਹੇ, ਔਰ ਇਹਨਾਂ ਦੀ ਡਿਮਾਂਡ ਕੀ ਹੈ ਜਿਨ੍ਹਾਂ ਨੂੰ ਇਸ ਵੇਲੇ ਮੀਡੀਆ ਦੇ ਅੱਗੇ ਨਹੀਂ ਲਿਆਂਦਾ ਗਿਆ। ਇਹਨਾਂ ਦੀ ਇਹ ਕੋਸ਼ਿਸ਼ ਜਿਹੜੀ ਮੀਡੀਆ ਦੇ ਅੱਗੇ ਨਹੀਂ ਲਿਆਂਦੀ ਗਈ, ਸਾਡੀ ਇਹ ਕੋਸ਼ਿਸ਼ ਹੈ ਕਿ ਮੀਡੀਆ ਰਾਹੀਂ ਇਸ ਆਵਾਜ਼ ਨੂੰ ਅੱਗੇ ਚੁੱਕਿਆ ਜਾਵੇ ਕਿ ਇਹ ਕਰਤਾਰਪੁਰ ਕੋਰੀਡੋਰ ਦੇ ਖੁੱਲ੍ਹਣ ਦੀ ਗੱਲ ਕਰ ਰਹੇ ਹਨ, ਜਿਨ੍ਹਾਂ ਨੂੰ ਇੰਡੀਅਨ ਮੀਡੀਆ ਮੁਖਤਲਿਫ ਐਂਗਲ ਦੇ ਨਾਲ ਝੂਠਾ ਸਾਬਿਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਕੱਲ੍ਹ ਆਪਾਂ ਗੌਰਮੈਂਟ ਔਫ ਪਾਕਿਸਤਾਨ ਨੂੰ ਅਸੀਂ ਮੰਗ ਕੀਤੀ ਹੈ ਕਿ ਸਾਡੇ ਜਿੰਨੇ ਵੀ ਸਿੱਖ ਯਾਤਰੀ ਇੰਡੀਆ ਤੋਂ ਆਏ ਨੇ ਇਹਨਾਂ ਨੂੰ ਅਸੀਂ ਜ਼ੀਰੋ ਲਾਈਨ 'ਤੇ ਲੈ ਕੇ ਜਾਵਾਂਗੇ, ਅਤੇ ਉਹਨਾਂ ਨੇ ਸਾਡੀ ਇਹ ਮੰਗ ਬਿਨਾਂ ਸੋਚੇ ਸਮਝੇ ਸਾਡੀ ਇਹ ਮੰਗ ਸਿੱਖਾਂ ਦੀ ਮੰਗ ਪੂਰੀ ਕੀਤੀ, ਔਰ ਇਸ ਦੌਰਾਨ ਉਹਨਾਂ ਨੂੰ ਇੱਥੇ ਪਾਕਿਸਤਾਨ ਗੌਰਮੈਂਟ ਵੱਲੋਂ, ਪਾਕਿਸਤਾਨ ਦੇ ਇਦਾਰਿਆਂ ਵੱਲੋਂ ਬੜੀ ਤਕਲੀਫਾਂ ਪਹੁੰਚ ਰਹੀਆਂ ਨੇ ਅਤੇ ਇੱਥੇ ਦੇ ਹਾਲਾਤ ਖਰਾਬ ਨੇ, ਔਰ ਸਾਡੇ ਸਿੱਖ ਯਾਤਰੀਆਂ ਨੂੰ ਆਪ ਜੀ ਕਿਰਪਾ ਕਰਕੇ ਵਾਪਸ ਭੇਜ ਦਿਓ। ਇਹਨਾਂ ਦੇ ਪ੍ਰੋਪੇਗੰਡੇ ਇਸ ਕਰਕੇ ਵੀ ਨੇ ਕਿ ਸਾਡੀ ਇੱਕ ਵਾਰੀ ਫਿਰ ਅੱਜ ਇਸ ਜ਼ੀਰੋ ਲਾਈਨ 'ਤੇ ਪਹੁੰਚਣ ਦੀ ਕਾਮਯਾਬੀ ਸਾਡੀ ਸਿੱਖ ਕੌਮ ਨੂੰ ਮਿਲੀ ਹੈ, ਉਹ ਕਿਸ ਕਰਕੇ ਮਿਲੀ ਹੈ? ਗੌਰਮੈਂਟ ਆਫ ਪਾਕਿਸਤਾਨ ਦੇ ਕਰਕੇ ਮਿਲੀ ਹੈ। ਮੈਂ ਗੌਰਮੈਂਟ ਆਫ ਪਾਕਿਸਤਾਨ, ਪਾਕਿਸਤਾਨ ਦੇ ਜਿੰਨੇ ਵੀ ਤਮਾਮ ਇਦਾਰਿਆਂ ਨੇ ਉਹਨਾਂ ਸਭ ਦਾ ਬਹੁਤ ਧੰਨਵਾਦ ਕਰਦਾ, ਔਰ ਆਪ ਜਿੰਨੇ ਸਿੱਖ ਯਾਤਰੀ ਇੱਥੇ ਪਹੁੰਚੇ ਹੋ, ਆਪ ਜੀ ਨੇ ਸਫੀਰ ਬਣਨਾ ਹੈ, ਆਪ ਜੀ ਨੇ ਜਿਹੜੀ ਪਾਕਿਸਤਾਨ ਦਾ ਜਿਹੜਾ ਅਸਲ ਚਿਹਰਾ ਹੈ, ਕਿਰਪਾ ਕਰਕੇ ਜਿਹੜੀ ਸੱਚਾਈ ਇਸ ਵਕਤ ਆਪ ਜੀ ਦੇ ਸਾਹਮਣੇ ਨਜ਼ਰ ਆ ਰਹੀ ਹੈ, ਆਪ ਜੀ ਨੇ ਕਿਰਪਾ ਕਰੇ ਫੌਰਨ ਤੌਰ 'ਤੇ ਮੀਡੀਆ ਚੈਨਲ 'ਤੇ ਚਲਾਓ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕਿਸੇ ਕੌਮ ਵਾਸਤੇ ਪਾਕਿਸਤਾਨ ਗੌਰਮੈਂਟ ਕੀ ਕਰ ਰਹੀ ਹੈ, ਔਰ ਉੱਥੇ ਜਾ ਕੇ ਇੰਡੀਅਨ ਗੌਰਮੈਂਟ ਕੀ ਕਰ ਰਹੀ ਹੈ। ਅੱਜ ਪਾਕਿਸਤਾਨ ਗੌਰਮੈਂਟ ਦਾ, ਪਾਕਿਸਤਾਨ ਵਿੱਚ ਰਹਿਣ ਵਾਲਾ ਸਿੱਖਾਂ ਦਾ ਸਿਰ ਬੁਲੰਦ ਹੋ ਚੁੱਕਿਆ ਹੈ, ਔਰ ਇੰਡੀਅਨ ਗੌਰਮੈਂਟ ਦਾ ਸਿਰ ਥੱਲੇ ਹੋ ਚੁੱਕੇ, ਜ਼ਮੀਨ ਦੇ ਅੰਦਰ ਉਹ ਅੱਖਾਂ ਨਹੀਂ ਖੋਲ ਸਕਦੇ ਨੇ, ਤਾਂ ਕਿ ਉਹ ਕਰਤਾਰਪੁਰ ਕੋਰੀਡੋਰ ਦਾ ਜਿਹੜਾ ਅਸੀਂ ਜ਼ੀਰੋ ਲਾਈਨ ਤੱਕ ਅਸੀਂ ਜਿਹੜਾ ਨਗਰ ਕੀਰਤਨ ਕੱਢਿਆ ਹੈ ਉਹ ਇਹਨਾਂ ਨੂੰ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਇੱਕ ਵਾਰੀ ਫਿਰ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਕਰਤਾਰਪੁਰ ਕੋਰੀਡੋਰ ਦਾ ਲਾਂਘਾ ਖੋਲ ਦਿੱਤਾ ਜਾਵੇ, ਜਿਹੜਾ ਅਸਲ ਮਕਸਦ ਆ ਸਿੱਖ ਕੌਮ ਦਾ, ਪਾਕਿਸਤਾਨ ਵਿਖੇ ਸਿੱਖ ਯਾਤਰੀ ਆਉਣ ਅਤੇ ਪਾਕਿਸਤਾਨ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ। ਇੰਡੀਆ ਤੋਂ ਹੀ ਆਏ ਲੋਕ ਇਹਨਾਂ ਦੇ ਨਾਲ ਖੜ੍ਹੇ ਹੋ ਕੇ ਕੀ ਕਹਿੰਦੇ ਹਨ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ, ਔਰ ਫਿਰ ਅਸੀਂ ਇਹਨਾਂ ਦੇ ਨਾਲ ਇਹੀ ਮਿਲ ਕੇ ਡਿਮਾਂਡ ਕਰਦੇ ਹਾਂ ਕਿ ਕਰਤਾਰਪੁਰ ਕੋਰੀਡੋਰ ਜਿਸ ਮਕਸਦ ਲਈ ਖੋਲ੍ਹਿਆ ਗਿਆ ਉਸ ਨੂੰ ਬੰਦ ਕਰਕੇ ਅਤੇ ਇਸ ਹੱਦ ਤੱਕ ਸਿੱਖਾਂ ਦੀ ਉਹ ਧਾਰਮਿਕ ਪੁਆਇੰਟ 'ਤੇ ਪਾਬੰਦੀਆਂ ਨਾ ਲਾਈਆਂ ਜਾਣ। ਕਰੋਨਾ ਦੇ ਨਾਲ ਅਸੀਂ ਜੀਣਾ ਹੈ, ਇੰਡੀਆ ਹੋਵੇ, ਪਾਕਿਸਤਾਨ ਹੋਵੇ, ਪੂਰੀ ਦੁਨੀਆ ਹੋਵੇ, ਸਾਰੇ SOPs ਜਿਸ ਤਰੀਕੇ ਦੇ ਨਾਲ ਇਸ ਦਫ਼ਾ ਵਿਸਾਖੀ ਦੇ ਵਿੱਚ ਰੱਖੇ ਗਏ, ਇਸ ਤਰੀਕੇ ਦੇ ਨਾਲ ਕਰਤਾਰਪੁਰ ਕੋਰੀਡੋਰ ਦੀ ਓਪਨਿੰਗ 'ਤੇ ਵੀ ਰੱਖ ਕੇ ਅਤੇ ਇਹਨਾਂ ਦੀ ਜਿਹੜੀ ਇੱਕ ਦਿਲੀ ਤਮੰਨਾ ਹੈ, ਜਿਹੜੀ ਇਹਨਾਂ ਦੀ ਇੱਕ ਮਜ਼ਹਬੀ ਖਾਹਿਸ਼ ਹੈ, ਉਹ ਪੂਰੀ ਕੀਤੀ ਜਾਏ। ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਹਮੇਸ਼ਾ ਇੱਕ ਬੇਨਤੀ ਕਰਦੇ ਹਾਂ ਕਿ ਪਾਕਿਸਤਾਨ ਦੀ ਧਰਤੀ ਤੋਂ, ਇਹ ਬਾਬਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਅਸਥਾਨ ਹੈ, ਗੁਰੂ ਰਾਮਦਾਸ ਦਾ ਪ੍ਰਕਾਸ਼ ਅਸਥਾਨ ਹੈ, ਸਿੱਖਾਂ ਨੂੰ ਇੱਥੋਂ ਹਮੇਸ਼ਾ ਠੰਡੀ ਹਵਾ ਲੱਗੇਗੀ, ਕਦੀ ਤੱਤੀ ਹਵਾ ਸਿੱਖਾਂ ਨੂੰ ਇਸ ਧਰਤੀ ਤੋਂ ਨਹੀਂ ਲੱਗੇਗੀ। ਹੁਣ ਮੈਂ ਬੇਨਤੀ ਕਰਾਂਗਾ ਜਿਹੜੇ ਹਿੰਦੁਸਤਾਨ ਤੋਂ ਜੱਥਾ ਆਇਆ ਹੈ ਉਹਦੇ ਪਾਰਟੀ ਲੀਡਰ ਸਰਦਾਰ ਹਰਪਾਲ ਸਿੰਘ ਜੀ ਜੱਲਾ, ਕਿ ਉਹ
ਕੇਵਲ ਇੱਕ ਮਿੰਟ ਦੇ ਵਿੱਚ ਕੰਕਲੂਡ ਕਰਨ ਕਿ ਪਿਛਲੇ 12 ਤਰੀਕ ਤੋਂ ਆਏ ਨੇ, ਕੀ ਪਾਕਿਸਤਾਨ ਦੇ ਵਿੱਚ ਕੋਈ ਰਤੀ ਬਰਾਬਰ ਵੀ ਉਹਨਾਂ ਨੂੰ ਤਕਲੀਫ ਮਿਲੀ ਹੈ? ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਦੇ ਲਈ ਨਗਰ ਕੀਰਤਨ ਲੈ ਕੇ ਆਇਆ ਅਤੇ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾਉਣ ਦੇ ਲਈ ਆਪਾਂ ਸਾਰੇ ਇਕੱਤਰ ਹੋਏ ਹਾਂ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 12 ਤਰੀਕ ਤੋਂ ਵਾਹਗਾ ਬਾਰਡਰ ਦੇ ਰਾਹੀਂ ਤਕਰੀਬਨ 850 ਦੇ ਕਰੀਬ ਸੰਗਤਾਂ ਲੈ ਕੇ ਉੱਥੇ ਪਹੁੰਚੇ ਹਾਂ। ਉੱਥੇ ਪਹੁੰਚ ਕੇ ਜਦੋਂ ਅਸੀਂ ਅਗਲੇ ਪੜਾਅ ਨੂੰ ਤੁਰੇ ਹਾਂ, ਬਹੁਤ ਮੁਸ਼ਕਲਾਤਾਂ ਸਨ ਕਿਉਂਕਿ ਪਾਕਿਸਤਾਨ ਦੇ ਅੰਦਰ ਕਈ ਮਜ਼ਹਬੀ ਝਗੜਾ ਹੋਇਆ ਸੀ। ਲੇਕਿਨ ਮੈਂ ਧੰਨਵਾਦ ਕਰਦਾ ਇੱਥੋਂ ਦੀ ਸਾਰੀ ਆਵਾਮ ਦਾ, ਪਾਕਿਸਤਾਨ ਸਰਕਾਰ ਦਾ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਜਿਹੜਾ ਆਪਣੇ ਤਾਰਕ ਵਜ਼ੀਰ ਜੀ ਨੇ ਅਤੇ ਇਮਰਾਨ ਖਾਨ ਜੀ ਨੇ, ਉਹਨਾਂ ਸਾਰਿਆਂ ਦਾ ਮੈਂ ਉਹਨਾਂ ਦੀ ਸੋਚੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡਾ ਜੋਖਮ ਉਠਾਉਂਦਿਆਂ ਗੁਰਦੁਆਰਾ ਡੇਰਾ ਸਾਹਿਬ ਲੈ ਕੇ ਆਏ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪਾਕਿਸਤਾਨ ਦੀ ਧਰਤੀ 'ਤੇ ਆ, ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ 'ਚ ਸਾਰੇ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕੀਤੇ ਨੇ। ਇੱਥੇ ਬਹੁਤ ਵਧੀਆ ਲੰਗਰਾਂ ਦੇ ਵਿਸ਼ਾਲ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਹੇਠ ਪੰਜ ਪਿਆਰੇ ਸਾਹਿਬਾਨ, ਪੰਜ ਸ਼ਾਂਤੀ ਸਾਹਿਬਾਨ ਦੀ ਅਗਵਾਈ ਦੇ ਵਿੱਚ ਅਸੀਂ ਪਹੁੰਚੇ ਵੱਡੀ ਗਿਣਤੀ ਦੇ ਵਿੱਚ। ਮੈਂ ਜੀਰੋ ਲਾਈਨ ਅਸੀਂ ਜਿਹੜੀ ਹੈ ਉਸ 'ਤੇ ਖੜ੍ਹੇ ਹਾਂ ਅਸੀਂ, ਜਿੱਥੇ ਅਸੀਂ ਸਾਰੇ ਹਰ ਰੋਜ਼ ਅਰਦਾਸਾਂ ਕਰਦੇ ਹਾਂ। ਮੈਂ ਅੱਜ ਫਿਰ ਜਿੱਥੇ ਪਾਕਿਸਤਾਨ ਸਰਕਾਰ ਅਤੇ ਸਾਰੇ ਆਵਾਮ ਦਾ, ਵਿਸ਼ੇਸ਼ ਕਰਕੇ ਜਿਹੜੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਦਾ ਅਤੇ ਸਿਕਿਉਰਿਟੀ ਵਾਲੇ ਸਾਰੇ ਭਰਾਵਾਂ ਦਾ ਬਹੁਤ ਜਿੱਥੇ ਧੰਨਵਾਦ ਕਰਦਾ ਅਤੇ ਅਰਦਾਸ ਸਾਡੀ ਪੂਰੀ ਹੋਈ, ਅਸੀਂ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਸਕੇ ਅਤੇ ਬਹੁਤ ਵੱਡਾ ਕੰਪਲੈਕਸ ਜਿਹੜਾ ਗੁਰੂ ਦਰਬਾਰ ਬਣਿਆ ਹੋਇਆ ਉਹਦੇ ਦਰਸ਼ਨਾਂ ਦੇ ਲਈ ਅਸੀਂ ਲੋਚਦੇ ਹਾਂ। ਲੇਕਿਨ ਅੱਜ ਅਸੀਂ ਜੀਰੋ ਲਾਈਨ 'ਤੇ ਆ ਕੇ ਇਹ ਮਹਿਸੂਸ ਕਰਦੇ ਹਾਂ ਅਤੇ ਅਸੀਂ ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਲਾਂਘਾ ਜਿਹੜਾ ਖੋਲ੍ਹ ਦਿੱਤਾ ਜਾਵੇ ਤਾਂ ਕਿ ਸੰਗਤਾਂ ਦਰਸ਼ਨ ਦੀਦਾਰ ਕਰਕੇ ਆਪਣਾ ਜੀਵਨ ਸਫਲਾ ਕਰ ਸਕਣ। ਮੈਂ ਇੱਕ ਵਾਰੀ ਫਿਰ ਦੁਬਾਰਾ ਸਾਰੇ ਪਾਕਿਸਤਾਨ ਦੇ ਸਾਰੇ ਅਦਾਰਿਆਂ ਦਾ, ਸਰਕਾਰ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦੇ ਵੱਲੋਂ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਤੇ ਬੀਬੀ ਜਗੀਰ ਕੌਰ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਜਿੱਥੇ ਮੈਂ ਸਾਰੇ ਬਾਗ ਨੂੰ ਵਧਾਈਆਂ ਦਿੰਦਾ ਦੋਨਾਂ ਪੁਰਬਾਂ ਦੀਆਂ, ਉੱਥੇ ਮੈਂ ਉਹਨਾਂ ਦੇ ਵੱਲੋਂ ਵੀ ਮੋਦੀ ਸਾਹਿਬ ਅਤੇ ਉਹਨਾਂ ਦੀ ਸਰਕਾਰ ਨੂੰ ਅਪੀਲ ਕਰਦਾ ਕਿ ਲਾਂਘਾ ਜਲਦੀ ਖੋਲ੍ਹ ਦਿੱਤਾ ਜਾਵੇ ਤਾਂ ਕਿ ਆਵਾਮ ਦੀ ਜਿਹੜੀ ਹੈ ਉਹ ਇੱਛਾ ਪੂਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।